ਮਿਡ ਡੇ ਮੀਲ ਬਣਾਉਂਦੇ ਸਮੇਂ ਇੱਕ ਭਿਆਨਕ ਹਾਦਸਾ ਵਾਪਰਿਆ। ਦੱਸ ਦਈਏ ਕਿ ਸਿਲੰਡਰ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਸਕੂਲ ਦੇ ਵਿੱਚ ਮਿਡ ਡੇ ਮੀਲ ਬਣਾਈ ਜਾ ਰਹੀ ਸੀ ਅਤੇ ਉਸ ਸਮੇਂ ਇਹ ਭਿਆਨਕ ਹਾਦਸਾ ਵਾਪਰਿਆ। ਹਾਲਾਂਕਿ ਦੋ ਔਰਤਾਂ ਲੱਗੀਆਂ ਹੋਈਆਂ ਸੀ ਬੱਚਿਆਂ ਦੇ ਲਈ ਖਾਣਾ ਤਿਆਰ ਕਰਨ, ਪਰ ਅਚਾਨਕ ਹੀ ਸਿਲੰਡਰ ਦੇ ਵਿੱਚ ਅੱਗ ਲੱਗ ਜਾਂਦੀ ਹੈ। ਹਾਲਾਂਕਿ ਜਦੋਂ ਅੱਗ ਲੱਗਦੀ ਹੈ ਤਾਂ ਸਕੂਲ ਦੇ ਵਿੱਚ ਹਫੜਾ ਤਫੜੀ ਮੱਚ ਜਾਂਦੀ ਹੈ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ ਅਤੇ ਕੜੀ ਮੁਸ਼ਕਤ ਤੋਂ ਬਾਅਦ ਕਿਹਾ ਜਾ ਰਿਹਾ ਕਿ ਸਿਲੰਡਰ ਦੇ ਵਿੱਚ ਲੱਗੀ ਅੱਗ ਨੂੰ ਕਾਬੂ ਪਾਇਆ ਜਾਂਦਾ ਹੈ। ਤਾਂ ਇਸ ਦੌਰਾਨ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਦੋਂ ਅੱਗ ਲੱਗੀ ਤਾਂ ਬੱਚੇ ਅਤੇ ਜੋ ਸਕੂਲ ਦਾ ਸਟਾਫ ਸੀ ਉਹਨਾਂ ਦੇ ਵੱਲੋਂ ਵੀ ਇਸ ਨੂੰ ਬੁਝਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਲਗਾਤਾਰ ਅੱਗ ਕਿਹਾ ਜਾ ਰਿਹਾ ਕਿ ਸਿਲੰਡਰ ਨੂੰ ਫੜਦੀ ਹੀ ਜਾ ਰਹੀ ਸੀ, ਜਿਸ ਦੇ ਕਾਰਨ ਮੌਕੇ 'ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ। ਤਾਂ ਦੱਸ ਦਈਏ ਕਿ ਮੋਗਾ ਦੇ ਸਰਕਾਰੀ ਸਕੂਲ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ। ਗਨੀਮਤ ਰਹੀ ਹੈ ਕਿ ਕਿਸੇ ਦੇ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ, ਪਰ ਇਸ ਦੌਰਾਨ ਕਿਹਾ ਜਾ ਰਿਹਾ ਕਿ ਅੱਜ ਹੀ ਪੀਟੀਐਮ ਵੀ ਸੀ ਇਸ ਸਕੂਲ ਦੇ ਵਿੱਚ, ਪਰ ਠੀਕ ਉਸ ਤੋਂ ਪਹਿਲਾਂ ਇਹ ਵੱਡਾ ਹਾਦਸਾ ਵਾਪਰ ਗਿਆ। ਮਿਡ ਡੇ ਮੀਲ ਬਣਾਉਂਦੇ ਸਮੇਂ ਸਿਲੰਡਰ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਜ ਵੈਸੇ ਤਾਂ ਜਿਹੜਾ ਹੈਗਾ ਸਰਕਾਰ ਦੀ ਹਿਦਾਇਤਾਂ ਅਨੁਸਾਰ ਅੱਜ ਪੇਰੈਂਟਸ ਮੀਟਿੰਗ ਸੀਗੀ ਅਤੇ ਅੱਜ ਸਾਰੇ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਰਿਜ਼ਲਟ ਜਿਹੜਾ ਹੈਗਾ ਉਹ ਅਸੀਂ ਘੋਸ਼ਿਤ ਕਰਨਾ ਸੀਗਾ। ਅਤੇ ਉਸ ਤੋਂ ਬਾਅਦ ਇਹ ਆ ਵੀ ਅਸੀਂ ਬੱਚਿਆਂ ਨੂੰ ਇਹ ਕਿਹਾ ਹੋਇਆ ਸੀ ਵੀ ਤੁਸੀਂ ਆਪਦੇ ਪੇਰੈਂਟਸ ਨੂੰ ਨਾਲ ਲੈ ਕੇ ਆਉਣਾ ਹੈਗਾ ਅਤੇ ਰਿਜ਼ਲਟ ਜਿਹੜਾ ਹੈਗਾ ਜਦੋਂ ਤੁਸੀਂ ਆਪਦੇ ਪੇਰੈਂਟਸ ਨੂੰ ਨਾਲ ਲੈ ਕੇ ਆਓਗੇ ਫਿਰ ਤੁਹਾਨੂੰ ਦਿਖਾਇਆ ਜਾਊਗਾ। ਅਤੇ ਅੱਜ ਕਾਫੀ ਜ਼ਿਆਦਾ ਪੇਰੈਂਟਸ ਜਿਹੜੇ ਹੈਗੇ ਇੱਥੇ ਪਹੁੰਚੇ ਸੀਗੇ ਸਕੂਲ ਦੇ ਵਿੱਚ ਰਿਜ਼ਲਟ ਵੇਖਣ ਆਪਦੇ ਬੱਚਿਆਂ ਦਾ। ਉਸੇ ਸਮੇਂ ਹੀ ਅਸੀਂ ਪੇਰੈਂਟਸ ਵਾਸਤੇ ਵੀ ਸਾਡਾ ਇਹ ਸੀਗਾ ਵੀ ਅਸੀਂ ਚਾਹ ਪਾਣੀ ਦਾ ਇੰਤਜ਼ਾਮ ਕਰਨਾ ਸੀਗਾ ਅਤੇ ਉਹਦੇ ਸੰਬੰਧ ਵਿੱਚ ਸਾਡੇ ਮਿਡ ਡੇ ਮੀਲ ਦੇ ਜਿਹੜੇ ਵਰਕਰ ਸੀਗੇ ਦੋ ਪਰਮਜੀਤ ਕੌਰ ਅਤੇ ਸ਼੍ਰੀਮਤੀ ਕਮਲਜੀਤ ਕੌਰ ਇਹ ਚਾਹ ਪਾਣੀ ਦਾ ਪ੍ਰਬੰਧ ਕਰ ਰਹੇ ਸੀਗੇ ਪੇਰੈਂਟਸ ਵਾਸਤੇ ਅਤੇ ਅਚਾਨਕ ਹੀ ਕੋਈ ਪਾਈਪ ਲੀਕ ਸੀਗਾ ਉਹਦਾ ਸਿਲੰਡਰ ਦਾ, ਉਹਦੇ ਨਾਲ ਹੀ ਜਿਹੜੀ ਹੈਗੀ ਆ ਰਸੋਈ ਦੇ ਵਿੱਚ ਅੱਗ ਜਿਹੜੀ ਹੈਗੀ ਇਹ ਲੱਗ ਗਈ। ਔਰ ਜਾਨੀ ਮਾਲੀ ਨੁਕਸਾਨ ਕੋਈ ਵੀ ਨਹੀਂ ਹੋਇਆ ਕਿਉਂਕਿ ਜਦੋਂ ਥੋੜ੍ਹੀ ਜਿਹੀ ਅੱਗ ਜੀ ਫੈਲੀ ਅਤੇ ਦੋਵੇਂ ਮਿਡ ਡੇ ਮੀਲ ਦੇ ਜਿਹੜੇ ਵਰਕਰ ਸੀਗੇ ਰਸੋਈ 'ਚੋਂ ਬਾਹਰ ਆ ਗਏ, ਉਹਨਾਂ ਨੇ ਸਾਡੇ ਨੋਟਿਸ ਵਿੱਚ ਲਿਆਂਦਾ ਗੱਲ। ਅਤੇ ਉਸ ਤੋਂ ਬਾਅਦ ਜਿਹੜੇ ਪੇਰੈਂਟਸ ਆਏ ਸੀ ਉਹ ਵੀ ਸਾਡੇ ਨਾਲ ਹੀ ਸੀਗੇ, ਬੜਾ ਸਹਿਯੋਗ ਕੀਤਾ ਪੇਰੈਂਟਸ ਨੇ ਵੀ, ਸਾਡੇ ਸਾਰੇ ਸਮੂਹ ਸਟਾਫ ਨੇ ਵੀ ਹਿੰਮਤ ਕੀਤੀ, ਸਾਡੇ ਬੱਚਿਆਂ ਨੇ ਹਿੰਮਤ ਕੀਤੀ ਅਤੇ ਅਸੀਂ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਆ ਔਰ ਨਾਲ ਹੀ ਨਾਲ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਫਾਇਰ ਬ੍ਰਿਗੇਡ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਇੱਥੇ ਆ ਕੇ ਜਿਹੜਾ ਹੈਗਾ ਅੱਗ 'ਤੇ ਕਾਬੂ ਪਾਇਆ ਅਤੇ ਜਾਨੀ ਮਾਨੀ ਨੁਕਸਾਨ ਤੋਂ ਜਿਹੜਾ ਹੈਗਾ ਬਹੁਤ ਜ਼ਿਆਦਾ ਬਚਾਅ ਹੋ ਗਿਆ ਸਾਡਾ। ਕਿੰਨੇ ਕੁ ਬੱਚੇ ਪੇਰੈਂਟਸ ਆਏ ਹੋਏ ਸੀਗੇ ਉਸ ਸਮੇਂ? ਤਕਰੀਬਨ ਬੱਚੇ ਤਾਂ ਕਾਫੀ ਸੀਗੇ ਜੀ, 50-60 ਦੀ ਗਿਣਤੀ ਦੇ ਵਿੱਚ ਸੀਗੇ ਅਤੇ ਪੇਰੈਂਟਸ ਵੀ ਇੰਨੇ ਕੀ ਸੀਗੇ, 50-60 ਪੇਰੈਂਟਸ ਸੀਗੇ। ਕਿੰਨਾ ਮੁਸ਼ਕਤ ਕਰਨੀ ਪਈ ਇਹਨੂੰ ਅੱਗ ਨੂੰ? ਕਾਫੀ ਜਦੋਜਹਿਦ ਸਾਰੇ ਸਟਾਫ ਨੇ ਬੜੀ ਜਦੋਜਹਿਦ ਕੀਤੀ, ਸਾਡੇ ਡੀਪੀ ਸਾਹਿਬ ਜਿਹੜੇ ਹੈਗੇ ਆ ਹਰਜਿੰਦਰ ਸਿੰਘ ਜੀ ਉਹਨਾਂ ਨੇ ਬੜੀ ਹਿੰਮਤ ਕੀਤੀ ਜੀ, ਬੜੀ ਪਰਮਜੀਤ ਕੌਰ ਸਾਡੀ ਜਿਹੜੀ ਸਵੀਪਰ ਆ ਉਹਨੇ ਵੀ ਬੜੀ ਹਿੰਮਤ ਕੀਤੀ, ਹੋਰ ਜਿਹੜਾ ਸਾਡਾ ਸਟਾਫ ਆ ਸੁਭਾਸ਼ ਪਲਤਾ, ਨਿਰਮਲ ਸਿੰਘ, ਜਿਹੜੇ ਸਾਡੇ ਲੇਡੀ ਸਟਾਫ ਹੈਗੇ ਆ ਅੰਬਿਕਾ ਮੈਡਮ, ਦੀਪਿਕਾ ਮੈਡਮ ਅਤੇ ਸਵਰਨਜੀਤ ਕੌਰ ਮੈਡਮ, ਇਹਨਾਂ ਨੇ ਬੜੀ ਸਾਰਿਆਂ ਨੇ ਬੱਚਿਆਂ ਨੇ ਵੀ ਅਸੀਂ ਸਾਰਿਆਂ ਨੇ ਸਮੂਹ ਸਟਾਫ ਨੇ ਸਮੂਹ ਬੱਚਿਆਂ ਨੇ ਜਿਹੜੇ ਹੈਗੇ ਆ ਉਹਨਾਂ ਨੇ ਬੜੀ ਹਿੰਮਤ ਕੀਤੀ ਔਰ ਅੰਤ ਵਿੱਚ ਜਿਹੜਾ ਹੈਗਾ ਅਸੀਂ ਇਹ ਸਫਲ ਹੋਏ ਹਾਂ ਇਹ ਅੱਗ ਦੇ ਵਿੱਚ। ਕੰਮ ਕੋਈ ਨੁਕਸਾਨ ਤਾਂ ਨਹੀਂ ਹੋਇਆ? ਨਹੀਂ ਜੀ, ਕੋਈ ਨੁਕਸਾਨ ਨਹੀਂ ਹੋਇਆ। ਕੀ ਕੰਮ ਕਰਦੇ ਹੋ ਤੁਸੀਂ ਉੱਥੇ? ਮਿਡ ਡੇ ਮੀਲ ਬਣਾਉਂਦੇ ਹਾਂ ਜੀ। ਤੇ ਕੀ ਹੋਇਆ, ਅੱਗ ਲੱਗੀ ਸੀ ਜੀ? ਸਰ, ਅੱਗ ਲੱਗੀ ਪਕੌੜੇ ਬਣਾਉਣ ਲੱਗੇ ਸੀਗੇ ਜੀ ਅਤੇ ਉਹ ਪੈਪ ਲੈ ਗਈ ਹੈਗੀ ਭੱਠੀ ਦੇ ਨਾਲ ਅਤੇ ਉਹ ਪੈਪ ਉੱਥੇ ਡਿੱਗ ਗਈ। ਸਾਨੂੰ ਅਸੀਂ ਭੱਜ ਕੇ ਬਾਹਰ ਨਿਕਲ ਆਈਆਂ, ਇੱਕ ਜਣੇ ਤਖ਼ਤੇ 'ਚ ਵੱਜੀ, ਇੱਕ ਜਣੇ ਕੰਧ 'ਚ ਵੱਜੀ, ਰਸੋਈ ਘਰ 'ਚੋਂ ਸੁਬਾਹ ਤੁਹਾਡੇ ਬਾਹਰ ਆ ਗਈਆਂ, ਬਾਹਰ ਆਈਆਂ ਅੱਗ 'ਤੇ ਕਾਬੂ ਨਹੀਂ ਪਾਇਆ ਗਿਆ, ਫਿਰ ਉੱਤੇ ਦਰੀਆਂ ਸਿੱਟੀਆਂ ਅਤੇ ਸੇਬਿਆਂ ਦੀ ਬੋਰੀ ਸਿੱਟੀ, ਪਾਣੀ ਪਾਇਆ ਬੱਚਿਆਂ ਨੇ, ਬਹੁਤ ਅੱਗ ਤੇਜ਼ੀ ਨਾਲ ਸੀ, ਗਾਂਹ ਜਾਣ ਨਹੀਂ ਸੀ ਦਿੰਦੇ ਸਾਨੂੰ ਸਰ, ਕਹਿੰਦੇ ਵੀ ਜਾਨੀ ਨੁਕਸਾਨ ਨਾ ਹੋ ਜਾਵੇ, ਤੁਸੀਂ ਗਾਂਹ ਨਹੀਂ ਜਾਣਾ ਕਿਸੇ ਨੇ, ਬੱਚਿਆਂ ਨੂੰ ਵੀ ਅਸੀਂ ਜਾਲੀ ਵਿੱਚ ਦੀ ਪਾਣੀ ਪਾਇਆ, ਸਾਡੇ ਨਿਕਲਣ ਨੂੰ ਰਸਤਾ ਕੋਈ ਨਹੀਂ, ਸਾਡਾ ਇਹ ਵੀ ਰਸਤਾ ਸੀ ਇੰਨਾ ਕਿ ਜਿੱਥੋਂ ਦੀ ਅਸੀਂ ਨਿਕਲ ਕੇ ਆਏ ਦੋਨੇ ਜਾਣੇ, ਪਰ ਜਾਣੀ ਕਿ ਸਾਡਾ ਬਚਾਅ ਹੋ ਗਿਆ।
ਸਿਲੰਡਰ ਨੂੰ ਅੱਗ ਲੱਗੀ ਸੀ ਸਿਲੰਡਰ ਪੈਪ ਨੂੰ ਪੈਪ ਲੈ ਗਈ ਸਿਲੰਡਰ ਦੀ ਭੱਠੀ ਨਾਲ ਪੈਪ ਲੱਗ ਗਈ ਬੱਚੇ ਕਿੰਨੇ ਸੀਗੇ ਬੱਚੇ ਤਾਂ ਥੋੜੇ ਆਏ ਸੀਗੇ ਸਰ ਜਿਵੇਂ ਬੱਚੇ ਤਾਂ ਕੋਈ ਨਹੀਂ ਸਨ ਆਏ ਸੀ ਬੱਚੇ ਉਧਰ ਹੀ ਸੀਗੇ ਇੱਧਰ ਤਾਂ ਅਸੀਂ ਦੋਨੋਂ ਹੀ ਸੀਗੇ ਇੱਧਰ ਤਾਂ ਅਸੀਂ ਦੋਨੇ ਹੀ ਸੀਗੇ ਜੀ ਫਾਇਰ ਬ੍ਰਿਗੇਡ ਸੀ ਹਾਂਜੀ ਕਿੰਨਾ ਕੁ ਬਚਾਅ ਹੋ ਗਿਆ ਬਚਾਅ ਹੋ ਗਿਆ ਸਰ ਬਹੁਤ ਜ਼ਿਆਦਾ ਬਚਾਅ ਹੋ ਗਿਆ ਜਾਨੀ ਨੁਕਸਾਨ ਤੋਂ ਸਾਡਾ ਬਚਾਅ ਹੋ ਗਿਆ ਚੱਲ ਚੀਜ਼ਾਂ ਤਾਂ ਫਿਰ ਵੀ ਹੋਰ ਬਣ ਜਾਣ ਚੀਜ਼ਾਂ ਤਾਂ ਸਰ ਬਣ ਜਾਣ ਚੀਜ਼ਾਂ ਤਾਂ ਲੈ ਆਉਣ ਕਿ ਸਾਡੀ ਆਪ ਦੀ ਬਚਾਅ ਸਾਡੀ ਆਪ ਦੀ ਬਚਾਅ ਹੋ ਗਈ ਪਹਿਲਾਂ ਤਾਂ ਅਸੀਂ ਚੁੱਲ੍ਹੇ ਮਾਰਦੇ ਹੁਣ ਸਾਨੂੰ ਸਰ ਕਹਿੰਦੇ ਵੀ ਆਪਾਂ ਆਰਡਰ ਆਏ ਵੀ ਚੁੱਲ੍ਹਾ ਅਸੀਂ ਜਾਣੀ ਕਿ ਪਕੌੜੇ ਬਣਾਉਣੇ ਜਾਂ ਜਿੱਦਾਂ ਤਿੰਨ ਚੀਜ਼ਾਂ ਹੁੰਦੀਆਂ ਕੜੀ ਚੌਲ ਜਾਂ ਪਕੌੜੇ ਉਹਦੇ ਵਰਤਦੇ ਜਾਂ ਖੀਰ ਸਬਜ਼ੀ ਰੋਟੀ ਹੁੰਦੀ ਉਹਦੇ ਵਰਤਦੇ ਜ਼ਿਆਦਾਤਰ ਅੱਜ ਸਰ ਸਾਡੇ ਕੋਲ ਖਾਣਾ ਥੋੜ੍ਹਾ ਸੀ ਥੋੜ੍ਹੇ ਬੱਚੇ ਸੀ ਅਸੀਂ ਕਿਹਾ ਚੱਲ ਇੱਥੇ ਬਣਾ ਲੈਂਦੇ ਹਾਂ ਨਹੀਂ ਉਸ ਤੋਂ ਬਾਹਰ ਕੱਢ ਲੈਂਦੇ ਹੁੰਦੇ ਹਾਂ ਤੇ ਚੁੱਲ੍ਹਾ ਭੱਠੀ ਸਿਲੰਡਰ ਬਾਹਰ ਕੱਢ ਲੈਂਦੇ ਅਤੇ ਅੱਜ ਅਸੀਂ ਉੱਥੇ ਹੀ ਅਸੀਂ ਕਿਹਾ ਚੱਲ ਇੱਥੇ ਬਣਾ ਲੈਂਦੇ ਹਾਂ ਮੈਂ ਇਹ ਬੈਠੀ ਸੀ ਬਣਾਉਣ ਲੱਗੀ ਸੀ ਮੈਂ ਇਹਦੇ ਕੋਲ ਖੜੀ ਸੀਗੀ ਜੱਗ ਲੈਣ ਗਈ ਸੀ ਅੰਦਰ ਫਟਾਫਟ ਅਸੀਂ ਭੱਜ ਕੇ ਜਾਣੀ ਕਿ ਬਚਾਅ ਹੋ ਗਿਆ ਸਾਡਾ ਭਾਈਦੀਆਂ ਦਾ ਵੀ ਜਿਹੜੇ ਅਸੀਂ ਸਾਡੇ ਸੱਟ ਫੇਟ ਵੀ ਨਹੀਂ ਵੱਜੀ ਇਹ ਕੰਧ 'ਚ ਵੱਜੀ ਮੈਂ ਤਖ਼ਤੇ 'ਚ ਵੱਜੀ ਅਸੀਂ ਮਗਰ ਮੂਹਰੇ ਡਿੱਗ ਕੇ ਨਿਕਲ ਗਏ ਨਾ ਵਿੱਚੋਂ